सामने तुहानू झंडा झूलदा दिखदा पिया कनेडा देश दा। लहरां बहरां बनियां होईयां ने, पूरे बड़े बड़े ट्रक जा रहे ने दूर दूर तक। इस सामने जी अपनी एक बस स्टॉप है, इधर बहुत सोहना पेट्रोल पंप है, गड्डियां लहरां बहरां बनदियां होईयां, सोहना मौसम। देश कनाडा शहर ब्रैम्पटन, मीह पै के हटिया, मठी मठी धुप निकली। आप चले हम मार्केट वाल कुछ खाण पीन का सौदा लैण दी, अगे भी होर मार्केट कराऊंगा। लाइटा तो खड़ी है जी, आ बटन होंगे अपना जो तुम सड़क बस करनी है, फिर जी अपने वारी की वेट करनी है। सामने आऊंगा चिट्टा जहा निशान बने, जो तो आ गया वॉक कर निशान तक कर लियो कराओ, नहीं तो आ जाओ गड्डी थले। ब्रैम्पटन उदा भी मशहूर है जी, गड्डी थले थले। बाकी बहुत सोहना मौसम, ना ठंड ना गर्मी, मिठा मौसम। आप परली साइड आ गए जी, आज जिथे आज सरकारी बसा इतों दिन देख लो जी, लाल लाल रंग आज जिथे झंडा झूलदा नाल है जी पी एम ओ बैंक, वो पिछे दुकान है जी डॉलर आम, छोटा मोटा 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 सब तो मोटा हर तरीके का समान मिल जाता है जी। ये इतों की बहुत चाहवंद दुकान एल सी बी ओ, कहते इतने शराब मिलती है जी बहुत, तो जी इतें ही मिलती है होर कित नहीं मिलती। आप चले हैं कुछ खाण पत्तिया के बिची बिची, आप पार्किंग आ गए। ये हैगी मार्केट, इनू इतने प्लाजा भी कहते हैं, तो सारे कन्नी माहौल पूरा एक नंबर है जी। आप पर खाण पीण दुकान इतों कुछ खा, वो पिछे एक एल ए फिटनेस भी है जी, फिटनेस घर वाल तुरे जाने। जो कम लिया आया से दुकान सी बंद, कहते शामी बाद आप एक होर दुकान राशन पाएंगे उधर जाओगे, नाल माहौल भी चेक करांगे। आ गड्डियां बहुत खड़िया, सारे अंदर पंजाबी बंदे बैठे ने, गोरा एक भी नहीं, एक अद्धा कोई हो सकता। आप तुरे जाने घर वालू, पिछे देखो जी वेल्स ऑफ कासल मोर लिखा जी, अपना घर हैगा जी कासल मोर वाल। बहुत सोहनी पेवमेंट बनी हुई है, साफ सुथरी, सज्जे बन्ने थोड़े घर लाई हुई है, पिछले बन्ने इन्हों के घर ने सारे। आ मेन बड़ी रोड है जी, एक तरफ रेड ईस्ट भी जाती है, एक तरफ जाती है जी कासल मोर। ये गह कितने कितने जा पर जाती है बहुत दूर, गड्डिया तुरिया जा। शनिवार का दिन है, लोग घूम कमा निकले ने, बड़े बड़े पिके, छोटिया छोटिया नीवियां गड्डिया, सोहना माहौल। देश कनेडा शहर ब्रैम्पटन, लोग साइकिलों पर भी सवारी करते ने, वैदर चेंज हो जाता, गर्म हो जाता, जिदा जिदा गर्म हो जाता लोग अपने अपनी खुदा तो बाहर आते हैं। कहते हैं असी ये सोहने मौसम का हरियाली का आनंद माणिए, वीर होनी एक सैकल तो तुरे आए, सैकल की गेड़ी कढ़न गए, नाले तंदुरुस्ती, नाले सोहनी ठंडी हवा, नाले मौजा ही मौज। आप पैदल तुरे उपरली साइड भी घर बने हुए ने सोहने सोहने, तो सड़क के उस पार रंग बिरंगे फुल आए हुए ने जी, बिच बिच में थानू दिसणगे कलरफुल जो फुल बहुत सोहने लग रहे। तुरे जाने जिहड़ा काम सीगा बनिया नहीं, तो पर वॉक होगी सोहनी, इनू मिस्टी मॉर्निंग ड्राइव भी कहते हैं जी।
ਹੁਣੇ ਘਰ ਨਹੀਂ ਜਾਵਾਂਗੇ, ਘਰ ਦੇ ਨੇੜੇ ਇੱਕ ਹੋਰ ਮਾਰਕੀਟ ਹੈ ਪਲਾਜ਼ਾ, ਉੱਧਰ ਨੂੰ ਜਾਵਾਂਗੇ ਅਤੇ ਦੇਖਾਂਗੇ ਜੀ ਕੀ ਮਾਹੌਲ ਹੈ। ਆਹ ਪੀਲੇ ਪੀਲੇ ਜੇ ਵਿੱਚ ਵਿੱਚ ਤੁਹਾਨੂੰ ਫੁੱਲ ਦਿਖਦੇ ਨੇ, ਇਹ ਕਹਿੰਦੇ ਜੀ ਵੀਡ ਹੈ, ਉੱਥੋਂ ਦੀ ਵੀਡ ਵੀ ਪੀਲੇ ਰੰਗ ਦੀ ਐਂ ਸੋਹਣੀ ਪੀਲਾ ਰੰਗ ਕਰ ਦਿੰਦੀ ਹੈ ਜਿਵੇਂ ਜੀ ਫੁੱਲ ਲਾਏ ਹੋਣ। ਇਹ ਜੀ ਰੱਬ ਦੀ ਦਾਤ ਹੈ ਜੀ, ਜਿਵੇਂ ਪਹਾੜਾਂ 'ਚ ਕਸ਼ਮੀਰ ਵੱਲ ਫੁੱਲ ਉਗਾਉਂਦੇ ਜੀ, ਇੱਥੇ ਵੀ ਥੋੜ੍ਹਾ ਮਾਹੌਲ ਇੱਦਾਂ ਹੀ ਬਣਦਾ ਹੈ। ਸਤਿ ਸ਼੍ਰੀ ਅਕਾਲ ਜੀ, ਅੱਗੇ ਦਾ ਅਪਡੇਟ 5 ਮਿੰਟਾਂ ਜੀ। ਆਪਾਂ ਮੁੜ ਕੇ ਸੱਜੇ ਬੰਨੇ ਅਤੇ ਤੁਰੇ ਜਾਂਦੇ ਹਾਂ ਅਤੇ ਘਰਾਂ ਦਾ ਮਾਹੌਲ ਦੇਖੋ ਜੀ, ਐਨ ਘਰ ਬਰਫਾਂ ਵਾਲੇ ਲੱਦੇ ਹੋਏ, ਜਿਵੇਂ ਬਰਫਾਂ ਉੱਤੋਂ ਸਲਿੱਪ ਕਰ ਜਾਣ ਸੌਖੀਆਂ, ਘਰ ਇੱਦਾਂ ਦੇ ਬਣੇ ਹੁੰਦੇ ਜੀ। ਇੱਧਰਲੇ ਪਾਸੇ ਦਾ ਮਾਹੌਲ ਦੇਖੋ ਜੀ, ਰੰਗ ਬਹੁਤ ਸੋਹਣਾ, ਇਹਨੂੰ ਰੂਬੀ ਸਿਲਵਰ ਡਰਾਈਵ ਅੰਦਰ ਦੀ ਕੋਈ ਛੋਟੀ ਰੋਡ ਕਹਿੰਦੇ ਨੇ, ਅਤੇ ਮਾਹੌਲ ਇੱਥੇ ਇੱਦਾਂ ਦਾ ਹੈ। ਘਰ ਬਹੁਤ ਸਾਰੇ ਬੜੇ ਬੜੇ ਅਤੇ ਲੋਕ ਘੱਟ ਨੇ, ਅਤੇ ਇਹੋ ਜਿਹੀ ਜਗ੍ਹਾ 'ਤੇ ਫਿਰ ਸ਼ਾਂਤੀ ਬਹੁਤ ਹੈ ਜੀ, ਇੱਕਦਮ ਸ਼ਾਂਤ ਮਾਹੌਲ, ਠੰਡੀ ਹਵਾ, ਧੁੱਪ ਚੜ੍ਹ ਗਈ, ਵਿਟਾਮਿਨ ਡੀ ਪੂਰੇ ਕਰਦੀ ਹੋਈ ਜਨਤਾ। ਆਹ ਲੋਕਾਂ ਦੇ ਪਿੱਛੇ ਬੈਕਯਾਰਡ ਬਣੇ ਹੋਏ ਨੇ, ਸੋਹਣੇ ਸੋਹਣੇ ਖਿਡੌਣੇ ਜਵਾਕਾਂ ਲਈ ਖੇਡਣ ਨੂੰ ਥਾਂ, ਅਤੇ ਵਿੱਚ ਇੱਕ ਛੋਟਾ ਜਿਹਾ ਪੁੱਲ ਜਿਹਾ ਆਉਂਦਾ ਹੈ, ਫਿਰ ਇਹ ਸਾਨੂੰ ਕਨੈਕਟ ਕਰਦਾ ਹੈ, ਵਾਕ ਕਰਨੀ ਜੀ ਇਹ ਜਗ੍ਹਾ, ਇੱਥੇ ਗੱਡੀਆਂ ਨਹੀਂ ਆ ਸਕਦੀਆਂ, ਇਹ ਸਾਨੂੰ ਕਨੈਕਟ ਕਰਦਾ ਸਾਡੇ ਘਰਾਂ ਦੇ ਨੇੜੇ, ਫੇਅਰ ਲਾਉਣ ਸਕੂਲ ਵੀ ਹੈਗਾ ਜਿੱਥੇ ਅਨਹਦ ਪੜ੍ਹਦੀ ਰਹੀ ਹੈ। ਅਤੇ ਆਹ ਬ੍ਰਿਜ ਜਿਹਾ ਆ ਗਿਆ ਛੋਟਾ ਜਿਹਾ, ਇਹਦੋਂ ਹੇਠੋਂ ਪਾਣੀ ਵਗਦਾ ਹੈ, ਹੁਣ ਮੀਂਹ ਪੈ ਕੇ ਹਟਿਆ ਅਤੇ ਪਾਣੀ ਦਾ ਬਹਾਵ ਥੋੜ੍ਹਾ ਜਿਹਾ ਤੇਜ਼ ਹੋਣਾ। ਸਾਹਮਣੋਂ ਬੀਬੀ ਜੀ ਤੁਰੇ ਆਉਂਦੇ ਨੇ ਇੱਕ ਜਵਾਕ ਨੂੰ ਲੈ ਕੇ, ਗੇੜੀ 'ਤੇ ਚੱਲਿਆ ਜਵਾਕ ਛੋਟਾ ਹੁੰਦਾ। ਆਹ ਤੁਹਾਨੂੰ ਦਿਖਾਉਂਦੇ ਹਾਂ ਜੀ ਥੱਲੇ ਪਾਣੀ ਕਿੱਦਾਂ ਵਗਦਾ। ਆਹ ਦੇਖੋ ਜੀ ਲਹਿਰਾਂ ਵਹਿਰਾਂ ਹੋਈਆਂ ਪਈਆਂ, ਪੂਰੀ ਤੇਜ਼ ਲਹਿਰਾਂ ਨੇ, ਪਾਣੀ ਕਾਫੀ ਉੱਚਾ ਨੇ, ਅੱਜ ਕੀ ਸਪੀਡ 'ਤੇ ਹੈ। ਇੱਧਰ ਨੂੰ ਵੀ ਪਾਣੀ ਜਾਈ ਜਾਂਦਾ, ਪੂਰਾ ਜੰਗਲ ਵਾਲਾ ਮਾਹੌਲ ਹੈ ਜੀ। ਇਹਨੂੰ ਵਿੱਚ ਵਿੱਚ ਨੂੰ ਰਵੀਨ ਵੀ ਕਹਿ ਦਿੰਦੇ ਜਦੋਂ ਜੰਗਲੀ ਇਲਾਕਾ 'ਚ ਆ ਜਾਂਦਾ, ਅਤੇ ਵਿੱਚ ਵਿੱਚ ਨੂੰ ਤੁਹਾਨੂੰ ਛੋਟੇ ਮੋਟੇ ਜਾਨਵਰ ਵੀ, ਬਤਕਾਂ, ਖਰਗੋਸ਼, ਰਕੂਨ, ਸਕੰਕ, ਛੋਟੀ ਲੋਮੜੀ, ਬੜੀ ਛੋਟੀ ਜਿਹੀ ਬੜੀ ਲੋਮੜੀ ਵੀ ਦਿਖ ਜਾਂਦੀ ਹੈ, ਪਰ ਇਹ ਕੁਛ ਜ਼ਿਆਦਾ ਕਹਿੰਦੇ ਨਹੀਂ ਕਿਉਂਕਿ ਇਹ ਵਿਚਾਰੇ ਵੀ ਕੁਛ ਖਾਣ ਪੀਣ ਦੀ ਆਸ 'ਚ ਬਾਹਰ ਨਿਕਲਦੇ ਨੇ। ਅਤੇ ਆ ਕੇ ਆਹ ਦੇਖੋ ਜੀ ਬਤਕਾਂ ਉੱਡਦੀਆਂ ਪਈਆਂ, ਗੀਸ ਗੂਸ ਜੋ ਵੀ ਕਹਿੰਦੇ ਇਹਨਾਂ ਨੂੰ, ਗਾਹ ਪਾਉਂਦੀਆਂ ਨੇ ਪੂਰਾ। ਉਹ ਪਿੱਛੇ ਜੇ ਸਕੂਲ ਆ ਜੀ, ਆ ਜਵਾਕਾਂ ਦਾ ਪਾਰਕ ਪਿਆ, ਇੱਧਰ ਵੀ ਸੋਹਣੇ ਰੰਗ ਬਿਰੰਗੇ ਘਰ, ਕੋਈ ਲਾਲ, ਕੋਈ ਬਿਲਕੁਲ ਮਿੱਟੀ ਰੰਗ ਦਾ, ਕੋਈ ਗ੍ਰੇ ਰੰਗ ਦਾ, ਐਂ ਬਿਲਕੁਲ ਸੋਹਣੇ ਸਾਫ਼ ਨੇ, ਪਰ ਲੋਕ ਬਾਹਰ ਨਹੀਂ ਦਿਸਦੇ ਜੀ ਜ਼ਿਆਦਾ, ਲੋਕ ਅੰਦਰ ਜਾਂ ਗੱਡੀਆਂ ਦੇ ਗੇੜਾ ਛੱਡਣਾ ਹੀ ਪਸੰਦ ਕਰਦੇ। ਆਹ ਪਾਰਕ ਹੈ ਜੀ, ਉਹ ਮਗਰ ਸਕੂਲ ਵੈਨ ਖੜ੍ਹੀ ਆ, ਉਹ ਸਕੂਲ ਅਨੰਦ ਜਿੱਥੇ ਜਾਂਦੀ ਰਹੀ ਹੈ, ਆਹ ਪਾਰਕ ਅਨੰਦ ਖੇਡਦੀ ਰਹੀ ਹੈ। ਸਾਹ ਥੋੜ੍ਹਾ ਜਿਹਾ ਚੜ੍ਹ ਜਾਂਦਾ ਕਦੀ ਕਦੀ ਕਿਉਂਕਿ ਪਿੱਛੇ ਜੇ ਥੋੜ੍ਹੀ ਜਿਹੀ ਚੜ੍ਹਾਈ ਵੀ ਸੀਗੀ। ਇੱਧਰ ਬੁੜੇ ਬੁੜੀਆਂ ਬੈਠ ਕੇ ਆਪਣੀਆਂ ਗੱਲਾਂ ਪੁਰਾਣੇ ਦਿਨ ਚੇਤੇ ਕਰਦੇ ਨੇ ਅਤੇ ਟਾਈਮ ਪਾਸ ਕਰਦੇ ਨੇ। ਸੋਹਣੇ ਪਾਰਕ, ਸਾਫ਼ ਸੁਥਰੀ ਜਗ੍ਹਾ। ਅਤੇ ਚਲੋ ਜੀ ਆਪਾਂ ਹੁਣ ਇੱਧਰੋਂ ਸੱਜੇ ਮੁੜ ਗਏ, ਆਪਾਂ ਜਾਣਾ ਸੀ ਘਰ ਵੱਲ ਨੂੰ, ਪਰ ਸਮਾਨ ਇੱਧਰ ਦੀ ਮਾਰਕੀਟ 'ਚ ਹੋ ਸਕਦਾ ਅਤੇ ਇੱਧਰਲੇ ਬੰਦੇ ਚੈੱਕ ਕਰ ਲਏ, ਇੱਥੋਂ ਲਾ ਲਓ ਕਿਲੋ ਕੁ ਮੀਟਰ ਹੋਰ ਮਾਰਕੀਟ। ਆਓ ਸਕੂਲ ਹੈ ਜੀ ਪਿੱਛੇ, ਆਓ ਸਕੂਲ ਬੱਸ ਖੜ੍ਹੀ ਜੀ, ਅਤੇ ਆਹ ਸੋਹਣੇ ਸੋਹਣੇ ਘਰ ਨੇ ਜੀ। ਬਰਫ਼ ਵਾਲੇ ਟਾਈਮ 'ਤੇ ਜੀ ਸਾਰਾ ਚਿੱਟਾ ਹੋਇਆ ਹੁੰਦਾ ਜੀ, ਧੁੱਪ ਨਿਕਲੀ ਹੈ, ਮੀਂਹ ਪੈ ਹਟਿਆ, ਤਾਂ ਥੋੜ੍ਹਾ ਜਿਹਾ ਵਧੀਆ ਲੱਗ ਰਿਹਾ। ਇਹਨੂੰ ਫੇਅਰ ਲੋਨ ਕਹਿੰਦੇ ਜੀ, ਫੇਅਰ ਸਕੂਲ ਦਾ ਨਾਂ ਵੀ ਫੇਅਰ ਲੋਨ ਪਬਲਿਕ ਸਕੂਲ ਆ, ਅਤੇ ਇਲਾਕੇ ਦਾ ਨਾਂ ਵੀ ਕਹਿੰਦੇ ਫੇਅਰ ਲਾਉਣੀ ਆਲੇ ਦੁਆਲੇ।
ਇੱਥੇ ਹੁਣ ਪਰਲੇ ਇਹ ਸੜਕ ਟੱਪ ਕੇ ਪਰਲੇ ਬੰਨੇ ਜੀ ਆਪਣਾ ਜਿੱਥੇ ਆਪਾਂ ਰਹਿੰਦੇ ਹਾਂ, ਇਧਰਲੇ ਸਾਈਡ ਆਪਾਂ ਮਾਰਕੀਟ ਵੱਲ ਚੱਲਦੇ ਹਾਂ। ਲੋਕ ਸਾਈਕਲਾਂ 'ਤੇ ਗੇੜੀ ਛੱਡਦੇ ਨੇ, ਕੋਈ ਫਰਕ ਨਹੀਂ ਮਹਿਸੂਸ ਕਰਦਾ, ਭਾਵੇਂ ਆਪ ਬੜੇ ਨੇ ਅਤੇ ਸਾਈਕਲ ਛੋਟੀ, ਚੱਕ ਲੈਂਦੇ ਨੇ ਜੀ ਬਸ ਪੱਲਿਆਂ ਮਿਹਨਤੀ ਨਹੀਂ। ਫੇਰ ਲੋਨ ਪਬਲਿਕ ਸਕੂਲ ਅਨਹਦ ਇੱਥੇ ਜਾਂਦੀ ਰਹੀ ਹੈ, ਇਹ ਸਕੂਲ ਹੈ ਜੀ ਫੇਰ ਲੋਨ ਪਬਲਿਕ ਸਕੂਲ। ਸੋਮਵਾਰ ਦੀ ਇੱਥੇ ਛੁੱਟੀ ਹੈ ਅਤੇ ਜਵਾਕ ਆਪਣੇ ਬੁੜਿਆਂ ਦੇ ਨਾਲ ਇੱਥੇ ਪੂਰਾ ਮਾਹੌਲ ਬਣਾਉਂਦੇ ਹੋਏ ਨੇ। ਆਪਾਂ ਲਓ ਜੀ ਫੇਰਾ ਤੋਰਾ, ਲੋਕ ਘਾਹ ਦੇ ਵਿੱਚੋਂ ਵੀਟ ਛਾਂਗਦੇ ਹੋਏ ਜੇ ਤੁਸੀਂ ਦੇਖ ਸਕਦੇ ਹੋ, ਇੱਦਾਂ ਕੱਢਣੀ ਪੈਂਦੀ ਹੈ ਜੀ, ਨਹੀਂ ਤਾਂ ਬਹੁਤ ਛੇਤੀ ਵੱਧ ਜਾਂਦੀ ਹੈ, ਦੇਖਣ ਨੂੰ ਸੋਹਣੀ ਲੱਗਦੀ ਹੈ ਪਰ ਕੁਝ ਹੋਰ ਨਹੀਂ ਲੱਗਣ ਦਿੰਦੀ, ਫਿਰ ਆਪਣਾ ਪੂਰਾ ਦਬਕਾ ਪਾ ਲੈਂਦੀ ਹੈ। ਇਹ ਬਰੈਂਪਟਨ ਦਾ ਸ਼ਹਿਰ, ਬਰੈਂਪਟਨ ਸ਼ਹਿਰ ਦੇਸ਼ ਕਨੇਡਾ। ਵਾਕ ਕਰਨ ਨੂੰ ਬਹੁਤ ਸੋਹਣਾ ਦਿਨ, ਸਾਹਮਣੇ ਸੋਹਣੇ ਸੋਹਣੇ ਘਰ ਅਤੇ ਰੰਗ ਬਿਰੰਗੀਆਂ ਉੱਚੀਆਂ ਨੀਵੀਆਂ ਗੱਡੀਆਂ। ਆਪਾਂ ਹੁਣ ਇੱਥੋਂ ਖੱਬੇ ਹੋਵਾਂਗੇ ਜੀ, ਫਿਰ ਆਪਣਾ 500 ਮੀਟਰ 'ਤੇ ਲਾ ਲਓ ਜੀ ਮਾਰਕੀਟ ਹੈ ਜੀ, ਜਿਹਨੂੰ ਇਹ ਪਲਾਜ਼ਾ ਵੀ ਕਹਿ ਲੈਂਦੇ ਨੇ ਅਤੇ ਪੰਜਾਬੀ ਬੰਦੇ ਆਪਣਾ ਬਾਜ਼ਾਰ ਕਹਿੰਦੇ ਨੇ, ਬਾਜ਼ਾਰ ਆ ਗਿਆ। ਆਹ ਜਿਹੜੇ ਤੁਸੀਂ ਸਾਈਡ 'ਤੇ ਦਰਖਤ ਦਿਖਦੇ ਪਏ ਤੁਹਾਨੂੰ, ਇਹ ਐਂ ਜਿਵੇਂ ਕ੍ਰਿਸਮਸ ਟ੍ਰੀ ਹੁੰਦੇ ਨੇ ਉਹ ਵਾਲੇ ਬੂਟੇ ਨੇ, ਬਹੁਤ ਸੋਹਣੇ ਲੱਗਦੇ ਨੇ ਇਹ ਵੀ ਅਤੇ ਤੁਹਾਨੂੰ ਪਹਾੜਾਂ ਵਾਲੀ ਫੀਲ ਦਿੰਦੇ ਨੇ। ਜਿਹੜੇ ਵੀ ਬਾਈ ਹੋਣੀ ਮਿੱਤਰ ਹੋਣੀ ਪਹਾੜ ਘੁੰਮਦੇ ਨੇ ਉਹਨਾਂ ਨੂੰ ਤਾਂ ਇਹ ਫੀਲ ਆ ਹੀ ਜਾਂਦੀ ਹੈ ਦੇਖ ਕੇ ਕਿ ਆਪਾਂ ਕਿਤੇ ਪਹਾੜ ਦੇ ਨੇੜੇ ਤੇੜੇ। ਬਾਕੀ ਇਹ ਲੋਕਲ ਦਰਖਤ ਨੇ, ਇੱਥੋਂ ਦਾ ਵੈਦਰ ਇੱਥੋਂ ਦੇ ਹਿਸਾਬ ਨਾਲ, ਹਰ ਜਗ੍ਹਾ ਦੇ ਵੈਦਰ ਦੇ ਹਿਸਾਬ ਨਾਲ, ਕਲਾਈਮੇਟ ਦੇ ਹਿਸਾਬ ਨਾਲ ਬੂਟੇ ਉੱਗਦੇ ਨੇ। ਸ਼ਹਿਰ ਬਰੈਂਪਟਨ ਦੇ ਵਿੱਚ ਘੁੰਮੀ ਜਾਂਦੇ ਹਾਂ ਅਤੇ ਵਧੀਆ ਦੁਪਹਿਰ ਸ਼ਨੀਵਾਰ ਦੀ ਆਪਾਂ ਕਿ ਅੱਜ ਕਰੀਏ ਰਿਕਾਰਡ, ਕਦੀ ਕੀਤੀ ਨਹੀਂ ਰਿਕਾਰਡਿੰਗ, ਅੱਜ ਆਪਾਂ ਕਿ ਮੈਮੋਰੀਜ਼ ਇਕੱਠੀ ਕਰੀਏ। ਉਹ ਬਾਈ ਹੋਣੀ ਆਪਣਾ ਡੌਗੀ ਘੁੰਮਾਉਂਦੇ ਹੋਏ, ਇਹ ਵੀ ਸ਼ੌਂਕ ਹੁੰਦੇ ਨੇ ਕਈਆਂ ਨੇ ਤਾਂ ਕਈ ਕਈ ਪੈਸੇ ਲਾਉਂਦੇ ਡੌਗੀਸ 'ਤੇ, ਉਹ ਬਹੁਤ ਸੋਹਣਾ ਮੇਨਟੇਨ ਕਰਨਾ ਪੈਂਦਾ ਜੀ ਫਿਰ ਡੌਗੀਸ ਨੂੰ ਵੀ। ਐਂ ਲੱਗਦਾ ਜਿਵੇਂ ਬਿਲਕੁਲ ਪਲਾਸਟਿਕ ਦਾ ਪਰ ਅਸਲੀ ਹੈ। ਇੱਕ ਹੋਰ ਜਗ੍ਹਾ ਗਈ, ਇਹਨੂੰ ਕਹਿੰਦੇ ਆ ਜੀ ਵੈਲਿੰਗਟਨ ਕਰਾਊਨ। ਸਭ ਕੁਝ ਹੈਗਾ ਬਰੈਂਪਟਨ ਦੇ ਵਿਚਾਲੀ, ਨਾਮ ਛੋਟੇ ਛੋਟੇ ਦਿੱਤੇ ਹੋਏ ਜਗ੍ਹਾ ਦੇ, ਵੈਲਿੰਗਟਨ ਕਰਾਊਨ ਇਲਾਕਾ ਇਸ ਬੰਨੇ ਦਾ, ਇਸ ਨਾਂ ਤੋਂ ਜਾਣੇ ਜਾਂਦਾ। ਇੱਧਰ ਫਿਰ ਇੱਕ ਪੈਟਰੋਲ ਪੰਪ ਅਤੇ ਕਾਰ ਵਾਸ਼ ਸੁਪਰ ਵਾਸ਼, ਗੱਡੀਆਂ ਦਬਾਓ ਚਮਕਾਓ ਅਤੇ ਜਾਓ, ਰੇਟ ਚੈੱਕ ਕਰੋ ਜੀ ਪੈਟਰੋਲ ਕਿੱਥੇ ਘੱਟ ਗਿਆ ਬਹੁਤ ਅੱਗੇ ਨਾਲੋਂ। ਵੀਡੀਓਗ੍ਰਾਫੀ ਫੋਟੋਗ੍ਰਾਫੀ ਕਰਨ ਦਾ ਸ਼ੌਕ ਹੈਗਾ ਹੈ ਜੀ, ਕਦੇ ਕੀਤਾ ਨਹੀਂ, ਕਦੇ ਕਰਦੇ ਸੀਗੇ ਫਿਰ ਛੱਡ ਕੇ ਰਹਿ ਗਿਆ ਜੀ, ਹੁਣ ਸੋਚਿਆ ਦੁਬਾਰਾ ਸ਼ੁਰੂ ਕਰੀਏ। ਫੋਨਾਂ ਦੀ ਵਰਤੋਂ, ਕੈਮਰੇ ਵਧੀਆ ਆ ਗਏ ਫੋਨਾਂ 'ਚ, ਉਹਨਾਂ ਦੀ ਵਰਤੋਂ ਕਰੀਏ। ਆਹ ਦੇਖੋ ਜੀ ਤੁਹਾਨੂੰ ਬਰੈਂਪਟਨ ਦੇ ਵਿੱਚ ਸਾਰੇ ਪੰਜਾਬੀ ਨਾਲ
ਦੁਕਾਨਾਂ ਮਿਲ ਜਾਂਦੀਆਂ ਨੇ। ਅੱਗੇ ਵੀ ਜਿਵੇਂ ਦੱਸਿਆ 99% ਪੰਜਾਬੀ, 1-10% ਕੁੜੀ ਗੋਰਾ। ਕਪਿਲ ਸ਼ਰਮਾ ਸਹੀ ਕਿਹਾ ਗਿਆ, ਐਂ ਲੱਗਦਾ ਮੈਂ ਪੰਜਾਬ 'ਚ ਤੁਰੇ ਫਿਰੀ ਜਾਂਦਾ, ਗੋਰਾ ਵੀਜ਼ਾ ਲੈ ਕੇ ਆਉਣਾ। ਆ ਜਿਵੇਂ ਸਾਹਮਣੇ ਦੇਖੋ ਤੁਸੀਂ, ਜਗਤਾਰ ਟੈਕਸਟਾਈਲ ਸੁਖਮਣੀ ਹੋਮਿਓਪੈਥੀ ਪੰਜਾਬੀ ਜਾਪ ਗੌਰਮੈਂਟ। ਆਪਾਂ ਉੱਪਰੇ ਜਾਣਾ ਹੈ ਜੀ ਨਾਥ ਮੀਟਾਂ ਕੋਲ, ਥੋੜ੍ਹਾ ਜਿਹਾ ਮੀਟ ਚੱਕਣਾ, ਪਿੱਛੇ ਮਿਲਿਆ ਨਹੀਂ ਸਾਨੂੰ। ਓਕੇ ਅਤੇ ਜੀ ਮੂਡ ਬਦਲ ਗਿਆ ਅਤੇ ਆਪਾਂ ਸੋਚਿਆ ਚਾਪ ਖਾਰੀ ਕਰੇ, ਨਿਊਟਰੀ ਕੁਲਚਾ ਨਾਲ ਚਾਪ, ਪੰਜਾਬੀ ਚਾਪ ਬਹੁਤ ਹੀ ਸਵਾਦ। ਇਹਨਾਂ ਦੀ ਬਹੁਤ ਸਾਰੀ ਦੁਕਾਨਾਂ ਨੇ, ਇੱਕ ਸਾਡੇ ਘਰਾਂ ਦੇ ਨੇੜੇ ਵੀ ਹੈ। ਆ ਗਈ ਆਪਣੀ ਆਈਟਮ ਨਿਊਟਰੀ ਕੁਲਚਾ। ਲਓ ਜੀ ਖਾ ਕੇ ਨਿਊਟਰੀ ਕੁਲਚਾ, ਆਪਾਂ ਹੁਣ ਚੱਲੇ ਹਾਂ ਘਰਾਂ ਨੂੰ। ਅੱਜ ਦੀ ਵੋਕ ਸਾਡੇ ਘੱਟੋ ਘੱਟ ਤਾਂ ਨਹੀਂ ਤੁਸੀਂ ਲਾ ਲਓ ਆਪਣੇ 6000 ਸਟੈਪ 'ਤੇ ਬਹੁਤ ਸੋਹਣੇ ਪਿਆਰ ਨਾਲ ਕੱਟੇ ਗਏ। ਕਹਿਣ ਦਾ ਭਾਵ ਇਹ ਹੈ ਕਿ ਨਿਕਲਿਆ ਕਰੋ ਘਰੋਂ ਬਾਹਰ, ਤੋਰਾ ਫੇਰਾ ਦਿੰਦਾ ਰਿਹਾ ਕਰੋ, ਬੰਦਾ ਥੋੜ੍ਹਾ ਜਿਹਾ ਐਕਟਿਵ ਹੈਲਦੀ ਰਹਿੰਦਾ ਅਤੇ ਲਾਈਟ ਫੀਲ ਕਰਦਾ। ਅਤੇ ਚਾਰ ਚੀਜ਼ਾਂ ਦੇਖਣ ਨੂੰ ਤਾਂ ਪਤਾ ਲੱਗਦੀਆਂ। ਹੁਣ ਆਪਾਂ ਚੱਲੇ ਹਾਂ ਆਪਣੇ ਘਰਾਂ ਦੇ ਵੱਲ, ਇੱਧਰ ਨੂੰ ਜਿੱਧਰੋਂ ਆਏ ਸੀ ਉੱਧਰੋਂ ਹੀ ਜਾਵਾਂਗੇ। ਆਹ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ ਕਾਰ ਵਾਸ਼, ਬਸ ਆਹ ਰੋਡ ਸਿੱਧੀ ਜਾ ਕੇ ਆਪਣਾ ਘਰ ਹੈ ਜੀ, ਜਿੱਥੇ ਅਸੀਂ ਰਹਿੰਦੇ ਹਾਂ ਕਰੰਟਲੀ ਬੇਸਮੈਂਟ 153.8 ਦਿਖਾਉਂਦਾ ਜੀ ਰੇਟ। ਤੁਰੇ ਜਾਂਦੇ ਜੀ, ਬੱਦਲ ਬਹੁਤ ਸੋਹਣੇ ਲੱਗਦੇ ਆ ਜੀ, ਅਤੇ ਫੋਟੋਆਂ 'ਚ ਬਹੁਤ ਅੱਛੇ ਲੱਗਦੇ ਬੈਕ। ਬਾਕੀ ਅੱਜ ਕੱਲ੍ਹ ਦੇ ਫੋਨਾਂ ਦੀ ਕਲੈਰਿਟੀ ਵੀ ਬਹੁਤ ਹੈ ਜੀ, ਇਹ DSLR ਨੂੰ ਮਾਤ ਦਿੰਦੇ ਜੀ। ਸਾਡੇ ਵਾਲਾ ਪੁਰਾਣਾ ਨੇ, ਕੋਈ ਨਹੀਂ ਛੇਤੀ ਨਵਾਂ ਲਿਆ। ਹੇਠਾਂ ਨੈਚੁਰਲ ਗੈਸ ਪਾਈਪਾਂ ਨੇ ਅਤੇ ਵਾਰਨਿੰਗਾਂ ਵੀ ਛੱਡੀਆਂ ਹੋਈਆਂ, ਕਿਤੇ ਕੋਈ ਪਟਾਕੇ ਨਾ ਪਾਉਂਦਾ ਹੋਵੇ। ਆਪਾਂ ਹੁਣ ਜਾਣਾ ਹੈ ਘਰਾਂ ਵੱਲ। ਚੰਗਾ ਜੀ, ਸਤਿ ਸ਼੍ਰੀ ਅਕਾਲ। ਅੱਜ ਦਾ ਵੀਡੀਓ ਵਲੋਗ ਜਾਂ ਜਿਹਨੂੰ ਵਲੋਗ ਵੀ ਕਹਿੰਦੇ ਨੇ ਲੋਕ, ਸਾਡੇ ਵੱਲੋਂ ਵੀਡੀਓ ਹੀ ਹੈ ਕੈਮਰੇ 'ਤੇ ਬਣੀ ਹੋਈ, ਇਹ ਆਪਾਂ ਐਂਡ ਕਰਦੇ ਜੀ। ਆਹ ਬਟਨ ਨੱਪ ਗਏ। ਸਤਿ ਸ਼੍ਰੀ ਅਕਾਲ।